हाँ जी, सत श्री अकाल, नमस्ते, गुड मॉर्निंग सारिਆਂ ਨੂੰ। स्वागत है ਤੁਹਾਡੇ ਆਪਣੇ ਚੈਨਲ ਸ਼ਾਈਨ ਵਿਦ ਕਿਰਨ ਵਿੱਚ। ਚਲੋ ਇੱਕ ਹੋਰ ਚਟਪਟੀ ਡਿਸ਼ ਬਣਾਈਏ। ਅੱਜ ਮੈਂ ਤੁਹਾਨੂੰ ਉਹ ਡਿਸ਼ ਬਣਾਣੀ ਦੱਸੂਗੀ। ਮੈਨੂੰ ਪਤਾ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਆਉਂਦੀ ਵੀ ਹੋਊਗੀ, ਪਰ ਮੈਂ ਆਪਣੇ ਸਟਾਈਲ ਨਾਲ ਥੋੜਾ ਜਿਹਾ ਦੱਸੂਗੀ। ਮੈਂ ਬਣਾਉਂਗੀ ਅੱਜ ਕੜਾਈ ਚਿਕਨ, ਜਿਹੜਾ ਕਿ ਮੈਨੂੰ ਲੱਗਦਾ ਸਾਰਿਆਂ ਦਾ ਹੀ ਫੇਵਰੇਟ ਹੈ ਜਿਹੜੇ ਨੌਨ ਵੈਜ ਖਾਂਦੇ ਆ। ਤੇ ਇੱਥੇ ਆਸਟ੍ਰੇਲੀਆ 'ਚ ਮੈਂ ਦੇਖਿਆ ਹੈ ਰੈਸਟੋਰੈਂਟਾਂ 'ਚ ਇੰਡੀਅਨਸ ਦੇ ਨਾਲ ਗੋਰਿਆਂ ਦੀ ਵੀ ਇਹ ਡਿਸ਼ ਫੇਵਰੇਟ ਹੈ। ਤੇ ਚਲੋ ਆਜੋ ਮੇਰੀ ਕਿਚਨ ਵਿੱਚ, ਆਪਾਂ ਦੇਖਦੇ ਹਾਂ ਕਿੱਦਾਂ ਬਣਾਉਂਦੇ ਆ। ਚਲੋ ਆਪਾਂ ਬਣਾਉਣੀ ਆ ਅੱਜ ਕੜਾਈ ਚਿਕਨ। ਉਹਦੇ ਲਈ ਮੈਂ ਕੀ ਕੀਤਾ ਆ, ਮੈਂ 1.5 ਕਿਲੋ ਚਿਕਨ ਲਿਆ ਆ। ਇਹ ਮਿਕਸ ਜਾਂ ਬੋਨਸ ਵਾਲਾ ਵੀ ਆ ਤੇ ਬਿਨਾਂ ਹੱਡੀ ਤੋਂ ਵੀ ਆ, ਠੀਕ ਹੈ। 2 ਮੈਂ ਮੀਡੀਅਮ ਸਾਈਜ਼ ਦੇ ਪਿਆਜ਼ ਮੋਟੇ ਕ੍ਰਸ਼ ਕੀਤੇ ਆ, ਜ਼ਿਆਦਾ ਪੇਸਟ ਨਹੀਂ ਬਣਾਉਣਾ ਤੁਸੀਂ। 1 ਟੋਮੈਟੋ ਮੈਂ ਚੌਪ ਕੀਤਾ ਆ ਤੇ 1.5 ਟੋਮੈਟੋ ਦੀ ਮੈਂ ਪਿਊਰੀ ਬਣਾ ਲਈ ਆ। ਇਹਦੇ ਵਿੱਚ 2 ਤਰ੍ਹਾਂ ਨਾਲ ਆਪਾਂ ਟੋਮੈਟੋ ਯੂਜ਼ ਕਰਨਾ ਹੈ, ਠੀਕ ਹੈ। ਤੇ ਖੜੇ ਮਸਾਲੇ ਉਹਦੇ ਵਿੱਚ ਸਾਬੁਤ ਕੋਰੀਐਂਡਰ ਆ, ਮੇਰੇ ਕੋਲ ਜੀਰਾ ਆ, 1 ਬੇ ਲੀਵ ਆ ਤੇ 1 ਵੱਡੀ ਇਲਾਇਚੀ ਆ, ਠੀਕ ਹੈ। ਕੜਾਈ ਭਾਵੇਂ ਪਨੀਰ ਕੜਾਈ ਹੋਵੇ ਚਾਹੇ ਚਿਕਨ ਕੜਾਈ ਹੋਵੇ, ਉਹਦੇ 'ਚ ਤੁਸੀਂ ਖੜੇ ਮਸਾਲੇ ਜ਼ਰੂਰ ਯੂਜ਼ ਕਰਨੇ ਆ। ਤੇ ਇਹਦੇ ਵਿੱਚ ਡਾਈਸ ਕੈਪਸਿਕਮ, ਡਾਈਸ ਅਨੀਅਨ ਤੇ ਮੋਟਿਆ ਕੱਟਾ ਹੋਇਆ ਮੇਰਾ ਟੋਮੈਟੋ, ਠੀਕ ਹੈ। ਤੇ ਦੇਸੀ ਘੀ ਆ, ਜਿੰਜਰ ਗਾਰਲਿਕ ਪੇਸਟ ਆ 1.5 ਚਮਚਾ ਤੇ ਥੋੜੀ ਜੀ ਕਸਤੂਰੀ ਮੇਥੀ ਆ। ਚਲੋ ਫਿਰ ਆਪਾਂ ਸ਼ੁਰੂ ਕਰੀਏ ਕੜਾਈ ਚ। ਹੁਣ ਆਪਾਂ ਇਹਦੇ ਵਿੱਚ ਨਾ ਦੇਸੀ ਘੀ ਤੇ ਜੇ ਤੁਸੀਂ ਸਰੋਂ ਦੇ ਤੇਲ ਵੈਜੀਟੇਬਲ ਜਿੱਚ ਵੀ ਤੁਸੀਂ ਪਸੰਦ ਕਰਦੇ ਆ ਤੁਸੀਂ ਯੂਜ਼ ਕਰ ਸਕਦੇ ਆ, ਠੀਕ ਹੈ। ਟੇਸਟ ਤੁਹਾਡਾ ਕੋਈ ਵੀ ਡਿਫਰੈਂਸ ਨਹੀਂ ਆਣਾ। ਹੁਣ ਆਪਣਾ ਘੀ ਗਰਮ ਹੋ ਗਿਆ ਹੈ ਤੇ ਆਪਾਂ ਇਹਦੇ ਵਿੱਚ ਪਾਣਾ। ਘੀ ਗਰਮ ਹੋ ਗਿਆ ਸੀਗਾ, ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾਤੇ ਆ, ਬਸ ਇਹ ਹਲਕੇ ਜਿਹੇ ਆਪਾਂ ਭੁੰਨ ਲੈਣੇ ਆ, ਠੀਕ ਹੈ। ਅਨੀਅਨ ਪੀ ਕੇ ਰੱਖੇ ਆ ਉਹ ਪਾ ਦੇਣੇ ਆ। ਇਹਨੂੰ ਹੁਣ ਆਪਾਂ ਭੁੰਨਣ ਦੇਣਾ ਆ ਬਈ ਇਹ ਬਰਾਊਨ ਕਲਰ ਦੇ ਹੋ ਜਾਣ। ਅਨੀਅਨ ਜਿੰਨੀਆਂ ਵੀ ਕੜਾਈ ਵਾਲੀਆਂ ਸਬਜ਼ੀਆਂ ਨਾ ਉਹਦੇ ਵਿੱਚ ਅਨੀਅਨ ਦਾ ਪੇਸਟ ਨਹੀਂ ਬਣਾਉਣਾ, ਇਹ ਥੋੜੇ ਮੋਟੇ ਮੋਟੇ ਰੱਖਣੇ ਆ, ਠੀਕ ਹੈ। ਇਹਨਾਂ ਨਾ ਥੋੜਾ ਜਿਹਾ ਲਾਈਟ ਬਰਾਊਨ ਹੋ ਗਿਆ ਆ ਤੇ ਆਪਾਂ ਇਹਦੇ ਵਿੱਚ ਜਿੰਜਰ ਗਾਰਲਿਕ ਪਾ ਦੇਣਾ, ਠੀਕ ਹੈ। ਮੈਂ ਦੇਖਿਆ ਆ ਜ਼ਿਆਦਾਤਰ ਆਪਣੇ ਕੀ ਕਰਦੇ ਆ ਕਿ ਜਿੰਜਰ ਗਾਰਲਿਕ ਨੂੰ ਪਹਿਲਾਂ ਭੁੰਨਦੇ ਆ। ਤੁਸੀਂ ਇਦਾਂ ਨਾ ਕਰੋ ਪਲੀਜ਼, ਕਿਉਂਕਿ ਜਦੋਂ ਤੁਸੀਂ ਜਿੰਜਰ ਗਾਰਲਿਕ ਨੂੰ ਪਹਿਲਾਂ ਹੀ ਭੁੰਨ ਲੈਂਦੇ ਅੱਧਾ ਤਾਂ ਤੁਹਾਡੀ ਕੜਾਈ ਦੇ ਨਾਲ ਹੀ ਲੱਗ ਜਾਂਦਾ ਤੇ ਬਾਕੀ ਉਹਦੇ ਸਾਰੇ ਹੀ ਉਹਦਾ ਟੇਸਟ ਤੇ ਉਹਦੇ ਜਿੰਨੀਆਂ ਵੀ ਚੰਗੀਆਂ ਕੁਆਲਿਟੀਜ਼ ਨਾ ਉਹ ਸਾਰੀਆਂ ਹੀ ਖਤਮ ਹੋ ਜਾਂਦੀਆਂ। ਤੁਸੀਂ ਥੋੜੇ ਹਲਕੇ ਬਰਾਊਨ ਕਰਕੇ ਅਨੀਅਨ ਫਿਰ ਜਿੰਜਰ ਗਾਰਲਿਕ ਪੇਸਟ ਪਾਓ ਤੇ ਉਹਨੂੰ ਜ਼ਿਆਦਾ ਨਾ ਭੁੰਨੋ, ਬਸ ਥੋੜਾ ਜਿਹਾ। ਦੇਖਿਓ ਹੁਣ ਇਹ ਨਾਲ ਵੀ ਨਹੀਂ ਲੱਗਣਾ ਤੇ ਇਹਦਾ ਟੇਸਟ ਵੀ ਇਹਦੇ ਵਿੱਚ ਹੀ ਰਹਿਣਾ, ਬਸ ਥੋੜਾ ਜਿਹਾ ਭੁੰਨਣਾ ਹੈ, ਠੀਕ ਹੈ। ਤੇ ਹੁਣ ਇਹਦੇ ਵਿੱਚ ਜਿਹੜਾ ਆਪਾਂ ਚੌਪ ਕੀਤਾ ਸੀ ਨਾ ਟੋਮੈਟੋ ਉਹ ਪਾ ਦਿਓ ਤੇ ਨਾਲ ਹੀ ਇਹਦੇ ਆਪਾਂ ਹਲਦੀ ਪਾ ਦੇਣੀ ਹੈ, ਠੀਕ ਹੈ। ਆ ਦੇਖੋ ਮੈਂ ਹਲਦੀ, ਨਮਕ ਤੇ ਮਸਾਲਾ ਆਪਣਾ ਕੱਢਿਆ ਹੈ ਤੇ ਮੈਂ 1.5 ਚਮਚ ਹਲਦੀ ਲਿਆਇਆ ਛੋਟਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਹਲਦੀ ਟਮਾਟਰਾਂ ਦੇ ਨਾਲ ਹੀ ਪਾ ਦੇਣੀ ਹੈ ਤੇ ਇਹ ਫਿਰ ਪਹਿਲਾਂ ਭੁੰਨਣੀ ਹੈ, ਬਾਕੀ ਮਸਾਲੇ ਆਪਾਂ ਬਾਅਦ ਚ ਪਾਵਾਂਗੇ, ਠੀਕ ਹੈ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਹੈ ਤੇ ਇਹਨੂੰ ਥੋੜੇ ਚਿਰ ਲਈ ਭੁੰਨਣਾ ਆ। ਦੇਖੋ ਆਪਣਾ ਤੜਕਾ ਭੁੱਜ ਰਿਹਾ ਆ। ਆਪਾਂ ਰੈੱਡ ਚਿੱਲੀ ਪਾਊਡਰ ਕਾਹਦੇ ਲਈ ਯੂਜ਼ ਕਰਦੇ ਆ, ਠੀਕ ਹੈ। 2 ਚੀਜ਼ਾਂ ਲਈ, ਇੱਕ ਤਾਂ ਚੀਜ਼ ਨੂੰ ਸਬਜ਼ੀ ਨੂੰ ਸਪਾਈਸੀ ਕਰਨ ਲਈ ਤੇ ਦੂਜਾ ਕਲਰ ਦੇਣ ਲਈ। ਸਪਾਈਸੀ ਕਰਨ ਲਈ ਆਪਾਂ ਗ੍ਰੀਨ ਚਿੱਲੀ ਯੂਜ਼ ਕੀਤੀ ਆ, ਕਲਰ ਦੇਣ ਦੀ ਆਪਾਂ ਨੂੰ ਲੋੜ ਹੀ ਨਹੀਂ। ਆਪਣਾ ਤੜਕਾ ਹੀ ਇੰਨਾ ਵਧੀਆ ਭੁੱਜ ਜਾਣਾ ਹੈ ਕਿ ਉਹਨੇ ਆਪੇ ਹੀ ਰੈੱਡ ਕਲਰ ਤੁਹਾਡੀ ਸਬਜ਼ੀ ਦੇ ਉੱਪਰ, ਠੀਕ ਹੈ, ਕਰ ਦੇਣਾ ਹੈ। ਤੁਸੀਂ ਬਸ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ, ਇਹਨੂੰ ਥੋੜਾ ਟਾਈਮ ਦੇਣਾ ਹੈ ਕਿ ਇਹਦਾ ਆਪਣਾ ਜਿਹੜਾ ਤੇਲ ਆ ਜਾਂ ਘੀ ਆ ਇਹ ਛੱਡ ਦੇਵੇ, ਠੀਕ ਹੈ। ਦੇਖੋ ਇਹ ਹੁਣ ਉੱਪਰ ਆਉਣ ਲੱਗ ਪਿਆ, ਇਹਦਾ ਮਤਲਬ ਕਿ ਆਪਣਾ ਤੜਕਾ ਬਹੁਤ ਵਧੀਆ ਭੁੱਜ ਰਿਹਾ। ਨਾ ਤੜਕਾ ਐਨ ਭੁੱਜ ਗਿਆ ਹੈ, ਠੀਕ ਹੈ। ਤੇ ਆਪਾਂ ਹੁਣ ਇਹਦੇ ਵਿੱਚ ਚਿਕਨ ਐਡ ਕਰਦੇ ਹਾਂ। ਇਹ ਜਿੰਨੀ ਵੀ ਮੈਂ ਕੁਆਂਟੀਟੀ ਤੁਹਾਨੂੰ ਦੱਸੀ ਸੀ ਕਿ ਇਹ 1.5 ਤੋਂ 2 ਕਿਲੋ ਦੇ ਚਿਕਨ ਲਈ ਬਹੁਤ ਆ, ਠੀਕ ਹੈ। ਜੇ ਤੁਹਾਡੀ ਕੁਆਂਟੀਟੀ ਘੱਟ ਜਾਂ ਵੱਧ ਆ ਤੇ ਤੁਸੀਂ ਮਸਾਲੇ ਥੋੜੇ ਜਿਹੇ ਉਸ ਹਿਸਾਬ ਨਾਲ ਐਡ ਕਰ ਲੈਣੇ ਆ, ਵੱਧ ਜਾਂ ਘੱਟ, ਠੀਕ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋ। ਦੇਖੋ ਕਿੰਨਾ ਵਧੀਆ ਆਪਣਾ ਪੱਕ ਰਿਹਾ ਆ ਚਿਕਨ। ਤੇ ਇਹਦੇ ਵਿੱਚ ਪਾਣੀ ਨਹੀਂ ਐਡ ਕਰਨਾ, ਆਪਾਂ ਇਸ ਮਸਾਲੇ 'ਚ ਹੀ ਪਹਿਲਾਂ ਚਿਕਨ ਪੱਕਣ ਦੇਣਾ ਹੈ 5 ਮਿੰਟ ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਦਹੀਂ। ਇਹਨੂੰ ਮਾੜਾ ਜਿਹਾ ਸੇਕ ਲੱਗਣ ਦਿਓ। ਚਿਕਨ ਐਨ ਮਸਾਲਾ ਇਹਦੇ ਵਿੱਚ ਰਚ ਗਿਆ ਆ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਦਹੀਂ ਐਡ ਕਰ ਦੇਣੀ, ਠੀਕ ਹੈ। ਦਹੀਂ ਮੈਂ 1.5 ਸਪੂਨ ਹੀ ਲਿਆ ਆ ਤੇ ਆਪਾਂ ਇਹਨੂੰ ਥੋੜਾ ਚੰਗੀ ਤਰ੍ਹਾਂ ਫੈਂਟ ਲੈਣਾ ਹੈ ਤੇ ਇਹਦੇ ਵਿੱਚ ਪਾ ਦੇਣਾ। ਜੇ ਕਿਸੇ ਨੂੰ ਦਹੀਂ ਤੋਂ ਐਲਰਜੀ ਆ ਉਹ ਭਾਵੇਂ ਨਾ ਯੂਜ਼ ਕਰੇ, ਬਟ ਇਹਦੇ ਨਾਲ ਆਪਣੀ ਕੜਾਈ ਦਾ ਟੇਸਟ ਹੀ ਅਲੱਗ ਹੋ ਜਾਣਾ ਹੈ, ਠੀਕ ਹੈ। ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਓ।
ਤੇ ਇੱਥੇ ਨਾਲ ਹੀ ਆਪਾਂ ਥੋੜੀ ਜਿਹੀ ਮੈਂ ਕਸਤੂਰੀ ਮੇਥੀ ਰੱਖੀ ਆ ਤੇ ਆਪਾਂ ਉਹ ਪਾ ਦੇਣੀ ਹੈ, ਥੋੜੀ ਜਿਹੀ ਆਪਾਂ ਹੁਣ ਪਾ ਦੇਣੀ ਹੈ, ਠੀਕ ਹੈ। ਤੇ ਥੋੜੀ ਜਿਹੀ ਆਪਾਂ ਜਦੋਂ ਆਪਣਾ ਕੜਾਈ ਚਿਕਨ ਰੈਡੀ ਹੋ ਗਿਆ ਆਪਾਂ ਉਦੋਂ 5 ਮਿੰਟ ਪਹਿਲਾਂ ਪਾ ਦੇਣੀ ਹੈ। ਇਹਨੂੰ ਹੁਣ ਐਨ ਚੰਗੀ ਤਰ੍ਹਾਂ ਮਿਕਸ ਕਰ ਦੋ। ਆਪਾਂ ਨਾ 2 ਤਰ੍ਹਾਂ ਨਾਲ ਯੂਜ਼ ਕਰ ਸਕਦੇ ਹਾਂ। ਜੇ ਹੁਣ ਆਪਾਂ ਇਹਦੇ ਵਿੱਚ ਪਾਣੀ ਵਗੈਰਾ ਨਾ ਐਡ ਕਰੀਏ, ਇਹਨੂੰ ਇੱਦਾਂ ਹੀ ਪੱਕਣ ਦੀ ਨਾ ਸਲੋ ਫਲੇਮ ਤੇ, ਤਾਂ ਇਹ ਆਪਣਾ ਔਂਟਰੇ ਦਾ ਚਿਕਨ ਬਣ ਜਾਣਾ ਆ। ਤੇ ਇਹ ਆਪਣਾ ਜਿਹਦੇ ਵਿੱਚ ਤੁਸੀਂ ਥੋੜਾ ਜਿਹਾ ਹਲਕਾ ਪਾਣੀ ਐਡ ਕਰ ਦੂੰਗੇ ਤਾਂ ਇਹ ਫਿਰ ਤਰੀ ਬਣ ਜਾਣੀ ਹੈ। ਤੇ ਤੁਸੀਂ ਇਹਨੂੰ ਬਟਰ ਨਾਨ ਨਾ ਖਾਓ, ਗਾਰਲਿਕ ਨਾਨ ਨਾ ਖਾਓ, ਜਿੱਦਾਂ ਮਰਜ਼ੀ ਖਾਓ, ਠੀਕ ਹੈ। ਇਹ ਤੁਹਾਡੀ ਇੱਕ ਤਰ੍ਹਾਂ ਦੀ ਸਬਜ਼ੀ ਰੈਡੀ ਹੋ ਜਾਣੀ ਹੈ। ਇਹ ਤੁਹਾਡੇ ਤੇ ਆ, ਤੁਸੀਂ ਕਿੱਦਾਂ ਖਾਣਾ ਚਾਹੁੰਦੇ ਆ। ਹੁਣ ਆਪਾਂ ਇਹਨੂੰ ਸਲੋ ਫਲੇਮ ਤੇ ਛੱਡ ਦੇਣਾ ਆ 10 ਤੋਂ 15 ਮਿੰਟ ਲਈ, ਤੇ ਇਹ ਆਪਣਾ ਰੈਡੀ ਹੋ ਜਾਣਾ। ਚਲੋ ਇਹਨੂੰ ਆਪਾਂ ਬਣਨ ਦਿੰਦੇ ਹਾਂ। ਚਲੋ ਜਦ ਤੱਕ ਆਪਣਾ ਚਿਕਨ ਬਣਦਾ ਆ, ਆਪਾਂ ਜਿਹੜੇ ਮੈਂ ਡਾਈਸ ਕੈਪਸਿਕਮ, ਅਨੀਅਨ ਤੇ ਥੋੜੇ ਮੋਟੇ ਟੋਮੈਟੋ ਕੱਟ ਕੇ ਰੱਖੇ ਆ ਨਾ, ਆਪਾਂ ਇਹਨੂੰ ਥੋੜਾ ਝੱਸ ਲੈਂਦੇ ਆ, ਠੀਕ ਹੈ। ਕਿਉਂਕਿ ਕੜਾਈ ਪਨੀਰ, ਕੜਾਈ ਚਿਕਨ ਵਿੱਚ ਡਾਈਸ ਅਨੀਅਨ ਕੈਪਸਿਕਮ ਤਾਂ ਜ਼ਰੂਰ ਪੈਂਦੇ ਆ, ਠੀਕ ਹੈ। ਆ ਲਓ ਆਪਾਂ ਥੋੜਾ ਜਿਹਾ ਘੀ ਜਾਂ ਤੇਲ ਜੋ ਵੀ ਤੁਸੀਂ ਯੂਜ਼ ਕੀਤਾ ਹੈ, ਬਿਲਕੁਲ ਹਲਕਾ ਜਿਹਾ, ਅੱਧੇ ਚਮਚ ਤੋਂ ਵੀ ਘੱਟ, ਠੀਕ ਹੈ, ਪਾਣਾ ਹੈ। ਤੇ ਨਾਲ ਹੀ ਆਪਾਂ ਥੋੜਾ ਗਰਮ ਕਰਕੇ ਤੇ ਆਪਣਾ ਜੋ ਕੱਟ ਕੇ ਰੱਖੀਆਂ ਆ ਸਬਜ਼ੀਆਂ ਪਾ ਦੇਣੀਆਂ। ਇਹਨੂੰ ਬਸ ਹਲਕਾ ਹੀ ਆਪਾਂ ਘਸਣਾ ਆ ਵੀ ਇਹ ਥੋੜੀਆਂ ਕ੍ਰਿਸਪੀ ਜਿਹੀਆਂ ਰਹਿਣ। ਚਲੋ ਆਪਣਾ ਚਿਕਨ ਵੀ ਰੈਡੀ ਆ, ਆਪਣੀ ਅਨੀਅਨ ਕੈਪਸਿਕਮ ਵੀ ਰੈਡੀ ਆ। ਇਹਨੂੰ ਹੁਣ ਆਪਾਂ ਕਰ ਦਿੰਦੇ ਆ ਮਿਕਸ। ਤੇ ਆਪਾਂ ਜਿਹੜੀ ਕਸਤੂਰੀ ਮੇਥੀ ਰੱਖੀ ਸੀ ਕਿ ਨਾ, ਇਹਦੇ ਚੋਂ ਇਹ ਟੇਸਟ ਵੀ ਚੇਂਜ ਕਰ ਦਿੰਦੀ ਆ ਤੇ ਧਨੀਏ ਦਾ ਕੰਮ ਵੀ ਕਰਦੀ ਆ, ਠੀਕ ਹੈ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੋ ਤੇ ਪਲੇਟਾਂ ਕਰ ਲਓ ਤਿਆਰ। ਨਾਲ ਤੁਸੀਂ ਬਟਰ ਨਾਨ ਲੈ ਲਓ, ਤੁਸੀਂ ਗਾਰਲਿਕ ਨਾਨ ਲੈ ਲਓ, ਤੁਸੀਂ ਲੱਛੇ ਪਰਾਠੇ ਮੰਗਾ ਲਓ, ਤੁਸੀਂ ਘਰੇ ਪਲੇਨ ਰੋਟੀਆਂ ਬਣਾ ਲਓ, ਉਹ ਤੁਹਾਡੀ ਮਰਜ਼ੀ ਆ। ਤੇ ਆਪਣਾ ਚਿਕਨ ਹੋ ਗਿਆ ਰੈਡੀ, ਆਪਾਂ ਕਰਦੇ ਆ ਸਰਵ। ਹੁਣ ਥੋੜਾ ਜਿਹਾ ਸਲਾਈਸ, ਬਹੁਤ ਹੀ ਬਰੀਕ ਕੈਪਸਿਕਮ ਤੇ ਬਰੀਕ ਹੀ ਅਨੀਅਨ ਤੇ ਫਰੈਸ਼ ਜਿੰਜਰ ਦੇ ਛੋਟੇ ਛੋਟੇ ਪਤਲੇ ਪਤਲੇ ਸਲਾਈਸ ਕੀਤੇ ਆ, ਤੇ ਇਹਦੇ ਨਾਲ ਆਪਾਂ ਇਹਨੂੰ ਡੈਕੋਰੇਟ ਕਰਾਂਗੇ। ਚਲੋ ਆਪਣਾ ਚਿਕਨ ਹੋ ਗਿਆ ਰੈਡੀ, ਹੁਣ ਕਰਦੇ ਆ ਟੇਸਟ। ਲੁੱਕ ਤਾਂ ਬਹੁਤ ਵਧੀਆ ਆ ਰਹੀ ਹੈ, ਠੀਕ ਹੈ। ਹਮਾਰੇ ਤੇਲ ਥੋੜੀ ਜਿਹੀ ਆਪਾਂ ਗ੍ਰੇਵੀ ਵੀ ਲੈ ਲੈਂਦੇ ਆ। ਇਹ ਤਾਂ ਮੈਂ ਬਣਾਓ ਕੜਾਈ ਚਿਕਨ ਤੇ ਘਰਦਿਆਂ ਨੂੰ ਕਰ ਦਿਓ ਅੱਜ ਖੁਸ਼, ਤੇ ਇੰਜੋਏ ਕਰਦੇ ਰਹੋ ਆਪਣੀ ਲਾਈਫ। ਮਿਲਦੇ ਆ ਆਪਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਰੈਮਡੀ ਜਾਂ ਰੈਸਪੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖੋ ਤੇ ਦੇਖਦੇ ਰਹੋ ਮੇਰੀ ਵੀਡੀਓਜ਼। ਸਤਿ ਸ੍ਰੀ ਅਕਾਲ।